ਜਿਹੜਾ ਤੁਹਾਨੂੰ ਇਹ ਨੁਕਸਾ ਦੱਸਣ ਜਾ ਰਿਹਾ ਉਸ ਦਾ ਇੱਕ ਚਮਚਾ ਲੈ ਲਵੋ। ਤੁਹਾਨੂੰ ਜਿੰਨੀ ਮਰਜ਼ੀ ਪੁਰਾਣੀ ਤੋਂ ਪੁਰਾਣੀ ਖੰਘ ਹੋਵੇ, ਫੇਫੜਿਆਂ ਦੇ ਵਿੱਚ ਬਲਗਮ ਜੰਮ ਗਈ ਹੋਵੇ, ਛਾਤੀ ਦੇ ਵਿੱਚੋਂ ਆਵਾਜ਼ਾਂ ਆਉਂਦੀਆਂ ਹੋਣ, ਗਲਾ ਦਰਦ ਹੁੰਦਾ ਹੋਵੇ, ਜਾਂ ਫਿਰ ਜਿੰਨੀ ਮਰਜ਼ੀ ਬਲਗਮ ਬਣ ਗਈ ਹੋਵੇ, ਜਦੋਂ ਵੀ ਮੌਸਮ ਬਦਲਦਾ ਤਾਂ ਅਲਰਜੀ ਦੀ ਸਮੱਸਿਆ ਹੋ ਜਾਂਦੀ ਹੈ। ਇਸ ਨੁਕਸੇ ਦੇ ਨਾਲ ਸਾਰੀਆਂ ਸਮੱਸਿਆਵਾਂ ਦੂਰ ਹੋ ਜਾਣਗੀਆਂ। ਬੇਸ਼ੱਕ ਤੁਹਾਨੂੰ ਬਲਗਮ ਵਾਲੀ ਖੰਘ ਹੋਵੇ ਜਾਂ ਫਿਰ ਸੁੱਕੀ ਖੰਘ ਰਹਿੰਦੀ ਹੋਵੇ। ਇਸ ਦੇ ਲਈ ਇੱਕ ਚਮਚ ਸ਼ਹਿਦ ਲੈ ਲਵੋ। ਉਸ ਦੇ ਵਿੱਚ ਚੁਟਕੀ ਭਰ ਕਾਲਾ ਨਮਕ, ਚੁਟਕੀ ਭਰ ਕਾਲੀ ਮਿਰਚ ਅਤੇ ਇੱਕ ਚੁਟਕੀ ਸੁੰਡ ਪਾਊਡਰ ਮਿਲਾ ਕੇ ਰਾਤ ਨੂੰ ਸੌਣ ਵੇਲੇ ਲੈ ਲਵੋ। ਇਸ ਦੇ ਨਾਲ ਤੁਹਾਨੂੰ ਜਿੰਨੀ ਮਰਜ਼ੀ ਪੁਰਾਣੀ ਜੰਮੀ ਹੋਈ ਬਲਗਮ ਹੋਵੇ ਉਹ ਬਾਹਰ ਨਿਕਲ ਜਾਵੇਗੀ। ਇਹ ਨੁਕਸਾ ਬਹੁਤ ਹੀ ਅਸਰਦਾਰ ਹੈ।